तेरी आस ते चुके है कदम पहला तेरे नाम शर्मा सारिया ने तेरी मुश्किल कुशाई ते नाज करके बिन परा उडारियां मारियां ने वाहिगुरु ने खीर पकदी मियां असा कीतियां कोशिशां सारिया ने और जिन पीर फकीर वल कंड कीती उन्हें जितियां बाजियां भी हारियां ने रह गई साडे घर दी गल एक साडी बीबी जी ने एक साहब जी ने बीबी जी चाहते ने एक उन्हां दी बेटी है बीबी जी चाहते ने वो अपनी बेटी की शादी अपने भरा के पुत्र नाल करन साहब जी चाह रहे ने वो अपनी बेटी की शादी अपने भरा के पुत्र नाल करन दुआ ने जिद लाई है हुण वेखो दुआ दे विचों जितदा कौन है लिहाजा मैं चाहना वा आ जा बह जा दुनिया से आ गया टेक के बह जा वो तेरा अबू है सिर्फ अबू दी त्रुट कौन डई सी मैं तो चाहना वा कि बीबी जी की शादी जल्द अज जल्द हो जाए ताकि उस तो बाद मैं भी अपनी शादी करा हमसाया की नुकराणी छमो दे नाल किन्ने मजे होंगे पी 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 शुरलिया टी ठा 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 सेबे वाला बंब सुट के उत्ते तपड़ा बकवास कर रहे मेरा व्याह अपनी औकात ठीक है जी ठीक है जी और ना ही औकात याद कराने अपन है गल करने वाली है साहब जी इस घर तेरा व्याह कि साहब जी मैं मेरा माँ प्यो तुहानू पता बचपन च फौत हो गया सी हाँ। ते मैनू निके जे नू पालिया तुसी बचपन तक हाले भी बचपन च जी ते अपना मेरे माँ प्यो कौन ने तुसी मैनू पालिया हाँ। ते मेरा व्याह किन्ने करना है मैं इसी घर च करना है इस घर च नहीं है बकवास बंद कर नमक हरामा साहब जी तुसी गल पुठी लैके जांदे हो है गल करन वाली मैं तो कोई ऐसी गल ही नहीं करन दिया मैं कहना कि जिदे नाल मेरा विआह होना ना ओदे भी अगे पिछे कोई नहीं ओदे अगे पिछे कुछ नहीं नहीं ते विआह क्यों करना है नैन नक्श पूरे लगे ने अच्छा पूरी सेटिंग हुई है लेकिन ओदे अगे पिछे कोई नहीं जिवें मेरे अगे पिछे कोई नहीं अच्छा अच्छा रिश्तेदार कोई नहीं रिश्तेदार कोई नहीं मां पियो कोई नहीं भैण भरा कोई नहीं जंज तेरी किथे जानी है इसी घर दे विच तेरी जान कढ लेनी है फिर बकवास कर रहे हो सो जी फिर मिंट बाद तुसी गुस्सा कर लैंदे हो गल ए वे कि जदो ओदे पिछे कोई नहीं मेरे पिछे कोई नहीं ते ओनू ओदे पिछे कोई नहीं जदो ओनू धी बना के तुसी इस घर दे विच लै आओगे हां ते धी बना के टोरोगे हां ते मेरी बरात किथे जाएगी ओ इत्थे ही आएगी फिर तैयार रखो जज ला के आ रहा फिर बकवास कर रहा है क्यों मेरे को लूडो खेलनी है जवान हो गई मैं भी दो तीन गौर वेखिया वड़िया वड़िया गल्लां करन लग पई मेरी ये सोच है और चुप कर जा तेरी भैन का विआह करन लगे चुप मेरी ये सोच है कि मैं ओदा विआह अपने भरा दे पुत्तर नाल करा बेगम बकवास बंद कर खबरदार ओदा नाम लिया दे क्यों मैं कली कली मेरी धी ओदा विआह मैं अपने भरा दे पुत्तर नाल करांगा बस क्यों वजह करन दी दसो पहले इसलिए कि अच्छा मुंडा अच्छा वेला निकम्मा नकारा सड़कां ते फेरदा रहंदा हाली अच्छा
ਪੰਜ ਮਰਬੇ ਜ਼ਮੀਨ ਹੈ ਉਹਦੀ। ਹਾਂ ਗਾਜਰਾਂ ਦਾ, ਮੂਲੀਆਂ ਦਾ, ਸੇਬਾਂ ਦਾ। ਹਾਂ ਮਲੱਬਾ ਪਤਰੀਆ ਤੇ ਮੇਰਾ ਹੈ। ਮਾਸ਼ਾਅੱਲਾ 18 ਮਰਬੇ ਜ਼ਮੀਨ ਦੇ ਨੇ। ਹਾਂ ਬਹੁਤੀਆਂ ਗੱਲਾਂ ਕਰਨ ਦੀ ਜ਼ਰੂਰਤ ਨਹੀਂ ਮੇਰੇ ਨਾਲ। ਤੂੰ ਬਕਵਾਸ ਬੰਦ ਕਰ। ਵਿਆਹ ਹੋਏਗਾ ਤੇ ਸਿਰਫ ਮੇਰੇ ਭਤੀਜੇ ਨਾਲ ਹੋਏਗਾ ਬਸ। ਮੇਰੇ ਤੇ ਨਸੀਬ ਹੀ ਸੜ ਗਏ ਜਦੋਂ ਇੱਥੇ ਆ ਕੇ ਨਹੀਂ ਸੜੇ। ਜਿੱਦਣ ਮੈਂ ਪਹਿਲੇ ਦਿਨ ਵੇਖੇ ਨੇ ਉਦੋਂ ਨਹੀਂ ਥੋੜੇ ਥੋੜੇ ਲੱਗੇ ਸਨ ਥੱਲੇ। ਹਲੋ ਨਸੀਬ ਸੜ ਗਿਆ ਤੇਰੇ। ਇੰਨੀ ਸੋਹਣੀ ਮੈਂ ਹੁੰਦੀ ਸਾਂ, ਵੇਖ ਮੇਰਾ ਕੀ ਹਾਲ ਕਰ ਦਿੱਤਾ ਈ। ਬੜੀ ਸੋਹਣੀ ਸੀ ਮਾਂ, ਇਹਦੀ ਕਹਿੰਦੀ ਹੈ ਮੇਰੀ ਕੁੜੀ ਦੇ ਸ਼ਮਰ ਗਈ ਏ। ਸਾਲੀ ਦਾ ਘੁੰਡ ਚੁੱਕਿਆ ਕੋ ਮੁਸਤਫਾ ਟਿੰਡ ਨਿਕਲ ਆਇਆ। ਹਲੋ ਮੇਰੇ ਨਾਲ ਬੰਦੀ ਬਕਵਾਸ ਨਹੀਂ ਕਰਨੀ। ਤੇਰੀ ਮਾਂ ਵੀ ਉਦੋਂ ਕਹਿੰਦੀ ਸੀ ਮੁੰਡਾ ਮੇਰਾ ਲੱਕੜੀ ਦਾ ਕੰਮ ਕਰਦਾ ਹੈ, ਬਾਅਦ ਚ ਪਤਾ ਲੱਗਾ ਕੋਹਨ ਵਾਲੇ ਅੱਡੇ ਮਸਵਾਕਾਂ ਵੇਚਦਾ। ਤੂੰ ਬੜੀ ਜਵਾਨ ਸੇ। ਹੋਰ ਕੀ, ਬੜੀ ਜਵਾਨ ਸਾ ਤੂੰ ਹੈ। ਅੱਜ ਵੀ ਜਵਾਨ ਆ। ਸੁਹਾਗਰਾ ਨੂੰ ਮੈਂ ਘੁੰਡ ਚੁੱਕਿਆ। ਹਾਂ ਬਾਅਦ ਚ ਮੈਨੂੰ ਇੰਜ ਹੀ ਲੱਗਾ ਮੈਂ ਸਟੇਡੀਅਮ ਚ ਯਾਮਾ ਚਲਾਣ ਡੇ ਆ। ਮੈਂ 140 ਤੇ ਵੀ ਖੜੇ ਆ, ਕੰਧ ਨਹੀਂ ਆਈ ਜਿਹਦੇ ਚ ਵੱਜ ਜਾ। ਮੇਰੇ ਨਾਲ ਬਹੁਤੀ ਬਕਵਾਸ ਨਹੀਂ ਕਰਨੀ। ਮੈਂ ਤੰਦ ਕੱਢ ਦੇਣੇ ਨੇ ਤੇਰੇ। ਆਏ ਹਾਏ ਮੈਂ ਤੈਨੂੰ ਕਹਿੰਦੀ ਆ ਸਾਰਾ ਦੀ ਅੱਪਾ ਮੇਰੇ ਨਾਲ ਲੜਿਆ ਨਾ ਕਰੋ। ਐਡੀ ਤੇ ਲਾਟਲੀ ਮੈਂ ਹੈ ਵਾ। ਬੜੀ ਕਦੀ ਨਾ ਕੀਤੀ ਏ ਕੰਮ ਤੋਂ, ਵੇਖ ਮੈਂ ਸਾਰੇ ਘਰ ਦੇ ਕੰਮ ਨਹੀਂ ਕਰਦੀ। ਇਹ ਗੱਲ ਜੋੜ ਕੇ ਘਰ ਵਿੱਚ ਪੌਜ਼ ਨਾ ਲੈ। ਮੈਂ ਕੀ ਕਿਹਾ ਹੈ ਕਿ ਅਸੀਂ ਲੜੀਏ ਨਾ। ਹਾਂ ਤੇ ਅਸੀਂ ਪਰਚੀਆਂ ਪਾ ਲਈਏ। ਜੇ ਤੁਹਾਡੀ ਪਰਚੀ ਨਿਕਲੀ ਤੁਸੀਂ ਆਪਣੇ ਪਤਰੀਏ ਨਾ ਕਰ ਲਿਆ ਜੇ, ਤੇ ਜੇ ਮੇਰੀ ਪਰਚੀ ਨਿਕਲੀ ਤੇ ਮੈਂ ਆਪਣੇ ਪਤਰੀਏ ਨਾ ਕਰ ਲਾਂਗੀ। ਮੈਂ ਤੇਰਾ ਲੱਤਾਂ ਨਾ ਵੜ ਦੇਗਾ, ਤੂੰ ਪਤਰੀਏ ਨਾ ਕਰ ਲਾਂਗੀ। ਹਜ਼ਾਰ ਕਰ ਤੇਰਾ ਪਤਰੀਆ ਚੰਗੀ ਲੱਗਣੀ ਹੈ ਤੂੰ। ਨਹੀਂ ਤੇਰਾ ਤਾਂ ਦਿਮਾਗ ਹੀ ਖਰਾਬ ਹੈ। ਮੈਂ ਤੇ ਕਹਿੰਦੀ ਆ ਆਪਣੀ ਧੀ ਸਹਿਰਾ ਦਾ ਆਪਣੇ ਪਤਰੀਏ ਨਾ ਕਰ ਲਾਂਗੀ। ਤੇ ਇੰਜ ਕਹਿ ਲਾ। ਆਓ ਇੰਜ ਮੈਂ ਜੇ ਮੈਂ ਪਰਚੀਆਂ ਲਿਆਉਣਾ, ਪਰਚੀਆਂ ਪਾ ਕੇ ਵੇਖ ਲੈ ਮੇਰੀ ਹੀ ਨਿਕਲੇਗੀ। ਨਿਕਲੇਗੀ ਤੇਰੀ, ਇੱਥੇ ਬਹੁਤਾ ਹੁਸ਼ਿਆਰ ਤੂੰ। ਭੈਣਾ ਤੇਰੀਆਂ ਨਿਕਲ ਗਈਆਂ ਸੀ ਉਦੋਂ ਤੇ ਤੈਨੂੰ ਪਤਾ ਨਹੀਂ ਲੱਗਾ। ਕੀ ਬਕਵਾਸ ਕਰ ਰਹੀ ਹੈ ਬਾਅਦ ਚੋਂ। ਪਰਚੀਆਂ ਲਿਖੋ ਪਰਚੀਆਂ। ਮੈਂ ਸਦਕੇ ਜਾਵਾਂ। ਵੈਰੀ ਗੁੱਡ ਮੰਮੀ, ਵੈਰੀ ਗੁੱਡ ਪਾਪਾ। ਹਾਂ ਤੁਸੀਂ ਕਿਸ ਤਰ੍ਹਾਂ ਦੇ ਮਾਂ ਬਾਪ ਹੋ? ਕੀ ਹੋਇਆ ਧੀਏ, ਲੋਕੀ ਤੇ ਆਪਣੀ ਧੀਆਂ ਦੀ ਜ਼ਿੰਦਗੀ ਦੇ ਫੈਸਲੇ ਬੜੇ ਸੋਚ ਸਮਝ ਕੇ ਕਰਦੇ ਨੇ। ਤੁਸੀਂ ਕਿਸ ਤਰ੍ਹਾਂ ਦੇ ਮਾਂ ਬਾਪ ਹੋ? ਆਪਣੀ ਧੀ ਦੀ ਜ਼ਿੰਦਗੀ ਦਾ ਫੈਸਲਾ ਇੱਕ ਪਰਚੀ ਤੇ ਕਰ ਰਹੇ ਹੋ? ਇੰਜ ਦੀ ਗੱਲ ਕੋਈ ਨਹੀਂ ਸਹਿਰਾ। ਪਿਓ ਤੇਰਾ ਚਾਹੁੰਦਾ ਕਿ ਮੈਂ ਆਪਣੇ ਪੁੱਤਰੀ ਹੱਲ ਕਰਾਂ ਤੇ ਮੈਂ ਚਾਹੁੰਦੀ ਹਾਂ ਮੈਂ ਬਾਲੀ ਹੱਲ ਕਰਾਂ। ਤੇਰੇ ਮਾਮੇ ਦਾ ਪੁੱਤਰ ਹੈ। ਜੀ ਜੀ ਬਿਲਕੁਲ, ਮੈਂ ਅੰਦਰ ਸਭ ਕੁਝ ਸੁਣ ਰਹੀ ਸੀ। ਵੈਸੇ ਵੀ ਤੁਸੀਂ ਮੈਨੂੰ ਜਵਾਨ ਕੀਤਾ ਹੈ, ਪਾਲਿਆ ਹੈ। ਪਰ ਪੁੱਤਰ ਮੈਂ ਇੰਨਾ ਤੈਨੂੰ ਪਾਲਿਆ ਨਹੀਂ ਜਿੰਨਾ ਤੂੰ ਪਾਲ ਗਈ। ਮਾਸ਼ਾਅੱਲਾ ਖੁਦ ਖੁੱਲੇ ਡੁੱਲੇ ਡਾਂ ਪੈਰਾਂ ਦੀ ਏ। ਹਾਂ ਖਾਂਦੀ ਪੀਂਦੀ ਏ ਮਾਸ਼ਾਅੱਲਾ। ਕੀ ਹੋ ਗਿਆ? ਹਾਂ ਮੇਰੀ ਗੱਲ ਸੁਣੋ ਪਾਪਾ ਜੀ। ਹਾਂ ਮੇਰੀ ਗੱਲ ਸੁਣੋ। ਇੱਕ ਪਰਚੀ ਤੁਹਾਡੀ ਹੋਏਗੀ, ਇੱਕ ਅੰਮੀ ਦੀ ਹੋਏਗੀ, ਇੱਕ ਮੇਰੀ ਹੋਏਗੀ। ਹਾਂ ਤੇਰੀ ਕਿਉਂ? ਦੇਖੋ ਜੰਮਿਆ ਤੁਸੀਂ, ਪਾਲਿਆ ਵੀ ਤੁਸੀਂ, ਲੇਕਿਨ ਸ਼ਾਦੀ ਦਾ ਫੈਸਲਾ ਥੋੜਾ ਮੈਨੂੰ ਵੀ ਤੇ ਕਰਨਾ ਚਾਹੀਦਾ ਨਾ। ਸਾਨੂੰ ਮਨਜ਼ੂਰ ਏ। ਪੱਕਾ? ਪੱਕਾ। ਚਲ ਠੀਕ ਹੈ, ਤੇਰੀ ਪਰਚੀ ਵੀ ਪੈ ਜਾਂਦੀ ਏ। ਪਾ ਦੋ। ਨਾਂ ਸਹੀ ਲਿਖੀ? ਹਾਂ ਆਪਣਾ ਹੀ ਨਾ ਦੱਸ। ਸਹੀ ਲਿਖੀ? ਉਹ ਤੇਰੀ ਮਾਂ ਦੀ ਕੜਾਈ 'ਚ ਨਿਕਲਦੇ ਨੇ ਪਾਪੜ। ਹੁਣ ਮੈਂ ਜਿੱਦਣ ਆਇਆ ਮੈਂ ਸੁੱਕੇ ਹੀ ਕੱਢਣੇ ਨੇ, ਸੁੱਕੇ ਹੀ। ਅੱਛਾ ਤੈਨੂੰ ਵੀ ਅੰਮੀ ਦੀ ਤਰੋਟਾ ਘੁੰਮਦੀ। ਅੱਛਾ ਅਬਾ ਜੀ ਹਲਾ ਕੇ। ਹੈ? ਹਲਾ ਕੇ। ਹਲਾ ਕੇ ਪੁੱਤਰ ਤੇਰੇ ਬੋਲਣ ਦੀ ਵਜ੍ਹਾ ਤੋਂ ਤੇਰਾ ਨਿੱਕਾ ਭਰਾ ਨਹੀਂ ਹੋਇਆ। ਜਦੋਂ ਇਹਦੇ ਅੱਬੇ ਨੇ ਮੰਜੀ ਤੋਂ ਪੈਰ ਲਾਇਆ ਉੱਠ ਕੇ ਬਹਿ ਜਾਂਦਾ ਸੀ। ਮੈਂ ਚੁੱਕਣੀ ਹੈ ਭਰਾ, ਮੈਂ ਚੁੱਕਾਂਗਾ। ਤੂੰ ਚੁੱਕ ਲੈ ਸਾਰੀ ਉਮਰ ਕੂੜਾ ਚੁੱਕਦਾ ਰਿਹਾ, ਚੁੱਕ ਲੈ। ਸਦਕੇ ਜਾਵਾਂ, ਤੂੰ ਤਾਂ ਜਹਾਂਗੀਰ ਤਰੀਨ ਦੇ ਖਾਨਦਾਨ ਚੋਂ ਹੈ ਨਾ, ਹਨਾ ਸਾਲੀਏ। ਸਾਰੀ ਜ਼ਿੰਦਗੀ ਤੇਰਾ ਖਾਨਦਾਨ ਗੋਦ ਨਾਲ ਰਿਹਾ, ਬਰਨਾਲ ਲਾ ਕੇ ਮੰਗਦਾ ਰਿਹਾ। ਭਰਾਇਆ ਮੈਂ ਚੁੱਕਾਂਗਾ, ਕਹਿ ਨਾ ਮੈਂ ਚੁੱਕਾਂਗਾ। ਮੈਂ ਚੁੱਕਣ ਲੱਗੀ ਆ। ਅੱਛਾ ਚੱਲ ਚੁੱਕ ਲੈ, ਚੁੱਕ ਲਾ, ਚੁੱਕ ਲੈ। ਮੇਰੀ ਗੱਲ ਸੁਣੋ ਬਾਜੀ, ਤੁਸੀਂ ਦੋਵੇਂ ਹੀ ਨਾ ਚੁੱਕੋ, ਇਕੱਠੇ ਕਰਕੇ ਦੋਵਾਂ ਮੈਨੂੰ।
ਪੁੱਤਰ ਸਾਨੂੰ ਚੁੱਕਣ ਦੇ, ਤੇਰੀ ਉਮਰ ਛੋਟੀ ਹੈ, ਤੈਨੂੰ ਹਲੇ ਚੁੱਕਣ ਦੀ ਜਾਚ ਨਹੀਂ। ਨਹੀਂ ਨਹੀਂ ਮੈਂ ਚੁੱਕ ਲਾਂਗੀ, ਤੁਸੀਂ ਫੜਾਓ। ਫਿਰ ਤੇਰੇ ਪਿਓ ਕੋਲ ਰਾਤ ਨੂੰ ਚੁੱਕੇ ਨਹੀਂ ਜਾਂਦੇ ਮੇਰੇ। ਅੱਛਾ ਮੇਰੀ ਗੱਲ ਸੁਣੋ, ਤੁਹਾਡੇ ਦੋਵਾਂ ਦੀ ਲੜਾਈ ਹੋਏਗੀ। ਹਾਂ, ਇਹਦੇ ਨਾਲ ਬਿਹਤਰ ਹੈ ਕਿ ਮੈਂ ਚੁੱਕਾਂ ਔਰ ਮੈਂ ਹੀ ਸੁੱਟਾਂ, ਠੀਕ ਹੈ? ਚਲ ਠੀਕ ਹੈ ਪੁੱਤਰ। ਅਗਰ ਅਗਰ ਤੁਹਾਡੀ ਨਿਕਲੀ ਤੇ ਤੁਹਾਡੇ ਵਾਲੇ ਨਾਲ ਸ਼ਾਦੀ ਕਰਾਂਗੀ, ਅਗਰ ਅੰਮੀ ਦੀ ਨਿਕਲੀ ਤੇ ਅੰਮੀ ਵਾਲੇ ਨਾਲ ਸ਼ਾਦੀ, ਅਗਰ ਮੇਰੀ ਨਿਕਲੀ ਤੇ ਆਪਣੀ ਪਸੰਦ ਨਾਲ। ਓਕੇ ਠੀਕ ਹੈ, ਡਨ ਡਨ। ਪੁੱਤਰ ਬਹਿ ਕੇ ਇੰਜ ਚੁੱਕੀ, ਇੰਜ ਨਾ ਚੁੱਕੀ। ਕਿਉਂ ਬਾਜੀ? ਉਹ ਪਹਿਲਾਂ ਹੀ ਇੱਕ ਮਰਨ ਵਾਲਾ ਹੋਇਆ ਖੁਦ, ਉਹਨਾਂ ਡਰਾਮਾ ਮੁਕਣ ਤੋਂ ਪਹਿਲਾਂ ਦੋ 1-2-1-1-2-2 ਬੁਲਾ ਲਿਆ ਮੈਂ। 1-2-1 ਅੱਛਾ ਠੀਕ ਹੈ, ਇਹ ਫੜ ਲੈਂਦੀ ਆ। ਚੁੱਕ ਲੈ ਚੁੱਕ ਲੈ ਧੀਏ ਚੁੱਕ ਲੈ। ਠਹਿਰ ਜਾ ਠਹਿਰ ਜਾ ਠਹਿਰ ਜਾ ਪੁੱਤਰ ਠਹਿਰ ਜਾ। ਖੋਤੀ ਦਿਆ ਬੱਚਿਆ ਤਰਸੇਗਾ ਤੂੰ। ਚੱਲ ਮੇਰੀ ਧੀ ਚੁੱਕ। ਨਹੀਂ ਅੱਬਾ ਜੀ ਛੱਡੋ, ਇੰਜ ਵੀ ਨਹੀਂ ਚੁੱਕਦੇ। ਠੀਕ ਹੈ, ਅਗਰ ਇੰਜ ਦੀ ਚੁੱਕ ਨਾ, ਇੰਜ ਨਹੀਂ ਚੁੱਕਦੇ, ਇੰਜ ਚੁੱਕ ਲੈਨੀ ਆ। ਪੁੱਤਰ ਤੇਰਾ ਪਿਓ ਵਾ, ਮੈਂ ਇੱਧਰ ਖਲੋਤਾ ਹੁਣ। ਅੱਬਾ ਜੀ ਚੁੱਕਣ ਲੱਗੀ ਸੀ। ਮੇਰਾ ਨਾਂ ਨਿਕਲਣਾ ਹੈ ਨਾ? ਨਹੀਂ ਨਾ, ਮੈਨੂੰ ਪਤਾ ਸੀ। ਸਾਲੀਏ ਮੌਤ ਤੇ ਖੂਹ ਤੋਂ ਤੇਰਾ ਲੈਂਦਾ ਬੰਦ ਕਰ ਦੇ। ਓਕੇ ਬੰਨਿਆ ਨਾ ਠੁੰਕੇ ਲਾਂਦੀ ਮਾਂ ਜੀ। ਹਾਂ ਜੀ ਮਾਂ ਜੀ, ਜਿਹੜਾ ਵੀ ਨਿਕਲੇਗਾ ਤੁਹਾਡੇ ਲਈ ਨਿਕਲੇਗਾ ਮਾਂ ਜੀ। ਹਾਂ ਜੀ, ਮੈਨੂੰ ਪਤਾ ਸੀ। ਕੀ ਪਤਾ ਸੀ? ਨਹੀਂ ਨਿਕਲੀ ਤੁਹਾਡੀ ਅੱਬਾ ਜੀ। ਮੈਨੂੰ ਪਤਾ ਸੀ ਮੇਰੀ ਪਰਚੀ ਨਿਕਲਣੀ ਹੈ। ਅੱਬਾ ਜੀ ਬਿਲਕੁਲ ਗਲਤ ਕਹਿ ਰਹੇ ਨੇ, ਪਰਚੀ ਮੇਰੀ ਨਿਕਲੀ ਹੈ। ਅੱਛਾ ਹਾਂ ਜੀ, ਹੁਣ ਮੈਂ ਆਪਣੀ ਮਰਜ਼ੀ ਨਾਲ ਸ਼ਾਦੀ ਕਰਾਂਗੀ ਔਰ ਮੈਨੂੰ ਕਿਸੇ ਨੇ ਕੁਝ ਨਹੀਂ ਕਹਿਣਾ। ਅੱਛਾ, ਹੁਣ ਮੈਂ ਆਪਣੀ ਮਰਜ਼ੀ ਨਾਲ ਸ਼ਾਦੀ ਕਰਾਂਗੀ, ਅਗਰ ਕਿਸੇ ਨੇ ਲੱਤ ਲਾਉਣ ਦੀ ਕੋਸ਼ਿਸ਼ ਕੀਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਓਕੇ ਠੀਕ ਹੈ। ਮੈਂ ਜਿਸ ਗੱਲ ਦਾ ਡਰ ਸੀ ਨਾ ਉਹੀ ਹੋਣੀ ਜੇ ਇਹਨੇ ਵੀ ਤੁਹਾਨੂੰ ਨਾ ਫੁੱਫੀਆਂ ਵਾਂਗੂ ਖੇਹ ਪਵਾਏਗੀ ਤੁਹਾਡੇ ਸਿਰ 'ਚ। ਉੱਤੇ ਕੜਾ ਪਿਆ ਏ,
ਉਹਦੇ ਵਿੱਚ ਦੁੱਧ ਪਿਆ ਏ। ਫਿਰ ਪਹਿਲਾਂ ਤੇ ਉਹਨੂੰ ਪਤਾ ਹੀ ਨਹੀਂ ਲੱਗਾ ਕਿ ਮੈਂ ਦੁਕਾਨ 'ਚ ਆਇਆ। ਉਹ ਮੇਰੀ ਕਿਤੇ ਆਵਾਜ਼ ਪਹੁੰਚ, ਮੈਂ ਲੈਣ ਦੇ ਵਿੱਚ ਖਲੋਤਾ, ਸਭ ਨਾਲੋਂ ਅੱਗੇ ਖਲੋਤਾ, ਫਿਰ ਮੇਰੇ ਉੱਤੋਂ 150 ਬੰਦਾ ਦੁੱਧ ਲੈ ਗਿਆ, ਮੇਰੀ ਵਾਰੀ ਨਹੀਂ ਆਈ। ਬੀਬੀ ਜੀ ਜਿਹੜਾ ਘਰ ਚ ਦੁੱਧ ਪਿਆ ਨਾ ਉਹ ਇਸਤੇਮਾਲ ਕਰ ਲਓ। ਘਰ ਚ ਕਿੱਥੇ ਪਿਆ? ਪਿਆ ਥੋੜਾ ਜਿਹਾ ਮੈਂ ਵੇਖਿਆ ਉੱਥੇ। ਕਿੱਥੇ? ਇੱਥੇ ਹੀ ਏ ਘਰ ਦੇ ਵਿੱਚ। ਘਰ ਦੇ ਵਿੱਚ ਜਿਹੜਾ ਪਿਆ ਨਾ ਉਹ ਇਸਤੇਮਾਲ ਕਰ ਲਵੋ। ਮੈਂ ਤੈਨੂੰ ਪੁੱਛਦੀ ਪਈ ਆ ਕਿ ਕਿੱਥੇ? ਉਹ ਬੀਬੀ ਜੀ ਹੈ ਦੁੱਧ, ਮੈਂ ਤੁਹਾਨੂੰ ਕਹਿਣ ਡਿਆ ਵਾ ਹੈ ਦੁੱਧ। ਤੇਰਾ ਖਾਨਾ ਖਰਾਬ ਕਿੱਥੇ ਵੀ ਦੱਸ ਮੈਨੂੰ। ਹੁਣ ਰੋੜ ਨਾ ਲਿਆ ਜੇ ਮਤਾ ਫਿਰ ਚਾਹ ਤੋਂ ਬੈਠੇ ਰਵੋ। ਉਹ ਜਿਹੜਾ ਫ੍ਰਿਜ ਪਈ ਏ ਹਾਂ ਉਤਲਾ ਖਾਨਾ, ਅੱਛਾ ਉਹਨੂੰ ਖੋਲੋ ਕਿਹੜਾ? ਅੱਛਾ ਪਾਈਆ ਪਾਈਆ ਦੇ ਡੱਬੇ ਪਏ ਨੇ, ਲੁੱਕਰ ਤੋਂ ਪਾੜਿਆ ਏ। ਅੱਛਾ ਮੈਨੂੰ ਪਤਾ ਨਹੀਂ ਸੀ। ਹਾਂ ਚਲ ਠੀਕ ਏ, ਘਰ 'ਚ ਮਹਿਮਾਨਾਂ ਨੇ ਆਣਾ। ਹਾਂ ਤੇ ਜ਼ਰਾ ਧਿਆਨ ਰੱਖਣਾ ਈ, ਤੇ ਮੈਂ ਚੱਲੀ ਨਾ ਬਾਜ਼ਾਰ। ਕਿੱਥੇ ਚੱਲੇ ਹੋ? ਬਾਜ਼ਾਰ। ਉੱਥੋਂ ਤੇ ਤੁਹਾਨੂੰ ਲੈ ਕੇ ਆਏ ਆ। ਹੈਲੋ ਉੱਥੇ ਤੁਸੀਂ ਕਰਦੇ ਨਾ ਸਰ ਦਿਨ ਤੱਕ ਤਾਲ ਦਿੱਤੇ ਦੀ ਮੰਨਿਆ, ਬਕਵਾਸ ਨਾ ਕਰਿਆ ਕਰ ਜੀ। ਬੀਬੀ ਜੀ ਖਿਆਲ ਰੱਖਣਾ ਹੀ ਐ, ਖਿਆਲ ਰੱਖਣਾ ਘਾਟ ਟੁਰ ਪੈਂਦਾ, ਖਿਆਲ ਰੱਖਣਾ ਘਰ ਦਾ। ਮੰਨਿਆ ਹੈ ਨਾ ਕੋਈ ਸਲਾਮ ਨਾ ਦੁਆ ਮੰਨਿਆ। ਅਸਲਾਮ ਅਲੈਕੁਮ। ਵਾਲੇਕੁਮ ਸਲਾਮ। ਚੁੱਪ ਕਰ ਜਾ, ਤੈਨੂੰ ਤੇਰੇ ਉਸ ਪਿਓ ਦਾ ਵਾਸਤਾ ਹੀ ਜਿਹੜਾ ਤੇਰੇ ਜ਼ੇਹਨ ਚ ਵੀ ਨਹੀਂ। ਅੱਛਾ ਜੀ ਤੁਹਾਡੇ ਵੱਲ ਗੈਸ ਨਹੀਂ ਆ ਰਹੀ? ਸਾਡੀ ਗੈਸ ਨਹੀਂ ਆ ਰਹੀ ਤੇ ਮੂਲੀਆਂ ਦਾ ਮੌਸਮ ਚੱਲ ਰਿਹਾ, ਪੂਰੇ ਟੱਬਰ ਨੂੰ ਖੁਆ ਕੇ ਬੂਹੇ ਬਾਰੀਆਂ ਬੰਦ, ਇੱਕ ਸਾਈਡ ਤੋਂ ਪੈਪ ਪਾਓ ਵਿੱਚ ਹੈ। ਅੱਗੇ ਪੈਪ ਜਿਹੜਾ ਨਾ ਮਸ਼ੀਨ ਦੇ ਵਿੱਚ ਪਾਓ, ਮਸ਼ੀਨ ਦੇ ਵਿੱਚ, ਮਸ਼ੀਨ ਦੇ ਵਿੱਚੋਂ ਕੱਢ ਕੇ ਤੇ ਚੁੱਲ੍ਹੇ ਨੂੰ ਪਾਓ, ਉਹ ਜਦੋਂ ਖੇਚੂ ਪਏਗਾ ਨਾ ਖੇਚੂ, ਭਾਂਬੜ ਬਣ ਜਾਣਗੇ ਭਾਂਬੜ। ਬਾਬਾ ਜੀ ਬਕਵਾਸ ਨਾ ਕਰ। ਅੱਛਾ ਨਹੀਂ ਨਹੀਂ ਦੱਸ ਕੀ ਗੈਸ ਆ ਰਹੀ ਹੈ ਕਿ ਨਹੀਂ? ਗੈਸ ਨਹੀਂ ਆ ਰਹੀ। ਕਿਉਂ ਹੈ? ਕਿਉਂ ਸਾਡੀ ਵੀ ਨਹੀਂ ਆ ਰਹੀ? ਤੇ ਤੁਹਾਡਾ ਮੀਟਰ ਕੱਟਿਆ ਗਿਆ ਹੁਣ? ਨਹੀਂ ਬਿੱਲ ਤੇ ਜਮਾ ਕਰਵਾਇਆ ਸੀ। ਨਹੀਂ ਤੇ ਫਿਰ ਉਹ ਮਸ਼ੀਨ ਲਾਈ ਹੋਣੀ ਹੈ ਖੇਚੂ ਪਾਉਣ ਵਾਲੀ। ਗੱਲ ਇਹ ਵੇ ਕਿ ਹਰ ਜਗ੍ਹਾ ਤੇ ਹਰ ਜਿਹੜਾ ਗਲਤ ਕੰਮ ਹੈ ਉਹ ਗਲਤ ਹੀ ਹੈ। ਇਹ ਮਸ਼ੀਨਾਂ ਮਸ਼ੀਨਾਂ ਨਹੀਂ ਲਾੜਨੀਆਂ ਚਾਹੀਦੀਆਂ। ਅੱਛਾ ਚੱਲ ਫਿਰ ਜਿੰਨੀ ਗੈਸ ਆ ਰਹੀ ਹੈ ਉਹਦੇ ਤੇ ਗੁਜ਼ਾਰਾ ਕਰਨਾ ਚਾਹੀਦਾ, ਕੋਈ ਗੱਲ ਨਹੀਂ। ਆਵਾਮ ਨੂੰ ਵੀ ਥੋੜ੍ਹਾ ਜਿਹਾ ਖਿਆਲ ਕਰਨਾ ਚਾਹੀਦਾ, ਇਹ ਨਹੀਂ ਕਿ ਆਪਣੇ ਚੁੱਲ੍ਹੇ ਹੀ ਬਾਲ ਕੇ ਸੇਕੀ ਜਾਓ ਤੇ ਨਾਲ ਦਾ ਕੰਮ ਤੇ ਜਾਣ ਤੋਂ ਬੈਠਾ ਹੈ। ਚੱਲ ਫਿਰ ਰੋਟੀਆਂ ਲਿਆ ਦੇ। ਰੋਟੀਆਂ ਲਿਆ ਦੇ? ਮੈਂ ਇਸ ਘਰ ਦਾ ਮੁਲਾਜ਼ਮ ਹਾਂ, ਤੁਹਾਡੇ ਘਰ ਦਾ ਨਹੀਂ। ਫੜੇ ਗਏ ਫੜੇ ਗਏ ਫੜੇ ਗਏ। ਉਹ ਇਹ ਕੀ ਤਕੱਲਫ ਕੀਤਾ ਜੀ? ਇਹ ਜੋ ਵੀ ਕੀਤਾ ਨਾ ਮੈਂ ਆਪਣੇ ਵਾਸਤੇ ਕੀਤਾ। ਤੁਸੀਂ ਨਾ ਐਕਸਟਰਾ ਪ੍ਰੋਟੋਕੋਲ ਲਈ ਜਾਓ। ਮੈਂ ਕਿਹਾ ਮੇਰੀ ਖਿਦਮਤ ਕਰਨਾ ਚਾਹ ਰਹੇ? ਨਹੀਂ ਨਹੀਂ ਤੁਹਾਡੇ ਤੇ ਫੌਤ ਹੋਣ ਦਾ ਟਾਈਮ ਆਇਆ। ਇਹ ਉਮਰ ਹੀ ਅਸਲ ਜਦੋਂ ਸਮਝ ਆਉਂਦੀ ਹੈ ਬੰਦੇ ਨੂੰ। ਕਿਆ ਬਾਤ! ਹਾਂ ਜਦੋਂ ਸਮਝ ਆਉਂਦੀ ਉਦੋਂ ਅਕਲ ਨਹੀਂ ਰਹਿੰਦੀ। ਤੈਨੂੰ ਵੱਡੀ ਏ ਆ ਵਿੱਚ ਡਿੱਗ ਪੈਗਾ। ਨਹੀਂ ਤੇ ਉੱਥੇ ਤਖਤੀ ਲੱਗੀ ਨਹੀਂ ਕਿ ਕਿੰਨੇ ਫੁੱਟ ਦੀ ਗਹਿਰਾਈ ਲੱਗੀ ਏ? ਅੱਛਾ ਹਾਂ
हाथ पा के निकल आई। कौन है चौधरी साहब? आम साया जी नुकरानी है तो मैं कहन रही है तुहाडे घर गैस नहीं आउण दई। है गल करन वाली ते तुहाडे वल नहीं आ रही? साडे वल नहीं आ रही। ये की सिलेंडर लेन आई है साडे कोल? ये बंदा है बीबी जी दे ਕੋਲ ਕੰਮ ਆਈ ਸੀ। ਇਹਨੂੰ ਮੈਂ ਆਪਣਾ ਕੰਮ ਕਰਕੇ ਜਾਇ। ਖਬਰਦਾਰ ਇਹੋ ਜਿਹੀ ਕੋਈ ਹਰਕਤ ਕੀਤੀ ਹੈ ਤੇ। ਠੀਕ ਹੈ ਠੀਕ ਹੈ, ਜਦੋਂ ਕਹਿ ਜੋ ਦਿੱਤਾ ਠੀਕ ਹੈ, ਮਾਂ ਪਿਓ ਮੰਨ ਵੀ ਲਓ ਜਦੋਂ ਕਹਿ। ਤੇਰੀ ਜਾਨ ਕੱਢ ਦੇਣੀ ਹੈ। ਅੱਛਾ ਕੀ ਕਹਣਾ ਸਭ ਠੀਕ ਹੈ? ਇਹ ਮੇਰਾ ਘਰ ਹੈ, ਸਮਝ ਆਈ ਆ? ਮੈਂ ਕਹਿ ਦਿੱਤਾ ਠੀਕ ਹੈ, ਜਿਵੇਂ ਕਹੋਗੇ ਠੀਕ ਹੈ। ਠੀਕ ਹੈ ਹਾਂ, ਤਨਖਾਹ ਵਧਵਾਉਣੀ ਆ। ਇਹਦੇ ਵਾਸਤੇ ਕਿਹੜੀ ਕੁਰਬਾਨੀ ਦੇਣੀ ਪਏਗੀ, ਲੇਲੇ ਦੀ ਕਿ ਵੇਲੇ ਦੀ? ਪਹਿਲੀ ਵਾਰੀ ਦੇਣੀ ਕੁਰਬਾਨੀ। ਐਵੇਂ ਨੀ ਕਾਮਯਾਬੀਆਂ ਹਾਸਲ ਹੋਈਆਂ, ਤੂੰ ਵੀ ਉੱਥੇ ਇਹੀ ਕੁਰਬਾਨੀਆਂ ਦਿੱਤੀਆਂ ਨੇ। ਆ ਤੇਰੇ ਸਦਕੇ ਜਾਵਾਂ, ਇਹ ਬੇਤੁਕੀ ਔਰਤ ਦੇ ਆ ਬੱਚੇ। ਅੱਛਾ ਜੀ, ਖਬਰਦਾਰ ਫਟਾਫਟ ਇਹਨੂੰ ਕੱਲ ਸਮਝ ਆਈ ਆ। ਆਪਣਾ ਪਿਆਰੀਏ, ਅੱਜ ਮੇਰੇ ਦਿਲ ਦੀ ਆਵਾਜ਼ ਹੈ ਕਿ ਤੂੰ ਮੈਨੂੰ ਨਜ਼ਰ ਵੀ ਆਉਣੀ ਹੈ, ਮੈਂ ਅੱਖਾਂ ਬੰਦ ਕਰਾਂ ਤਾਂ ਵੀ ਨਜ਼ਰ ਆਉਣੀ ਹੈ, ਅੱਖਾਂ ਖੁੱਲੀਆਂ ਉੜ ਤਾਂ ਵੀ ਨਜ਼ਰ ਆਉਣੀ ਹੈ। ਤੂੰ ਮੇਰੇ ਖਾਬਾਂ ਦੀ ਰਾਣੀ ਹੈ ਪਿਆਰੀਏ, ਤੇਰੇ ਨਾਲ ਮੇਰਾ ਵਿਆਹ ਹੋਣਾ, ਤੇਰੇ ਨਾਲ ਜ਼ਿੰਦਗੀ ਗੁਜ਼ਾਰਨੀ ਹੈ ਮੈਂ, ਤੇਰੇ ਨਾਲ ਸ਼ਾਦੀ ਕਰਨੀ ਹੈ ਮੈਂ, ਆਪਣੇ ਬੱਚੇ ਹੋਣਗੇ, ਜ਼ਿੰਦਗੀ ਗੁਜ਼ਾਰਾਂਗੇ, ਮਜ਼ੇ ਆਣਗੇ। ਆਹਾ ਵਾਪਸ ਆ ਗਈ ਹੈ ਪਿਆਰੀਏ, ਏਡੀ ਮੇਰੀ ਚਾਹਤ ਖਿੱਚ ਲਿਆਈ ਹੈ ਤੇ। ਹਾਏ, ਇਹ ਜ਼ਿੰਦਗੀ ਦੇ ਮਜ਼ੇ ਜਿਹੜੇ ਨੇ ਨਾ ਸਭ ਇਕੱਠਿਆਂ ਗੁਜ਼ਾਰਨੇ ਨੇ, ਤੇ ਜ਼ਿੰਦਗੀ ਦੇ ਮਜ਼ੇ ਤਾਂ ਹੀ ਆਉਂਦੇ ਨੇ ਜੇ ਇਕੱਠਿਆਂ ਗੁਜ਼ਾਰੀਏ, ਇਕੱਠਿਆਂ ਰਲ ਕੇ ਬਹੀਏ। ਤੇ ਤਾਂ ਕਿ ਤੈਨੂੰ ਮੈਂ ਇੱਕ ਗੱਲ ਦਿਲ ਦੀ ਦੱਸਣੀ ਸੀ, ਔਰ ਜਦੋਂ ਮੈਂ ਤੇਰੇ ਨਾਲ ਵਿਆਹ ਹੋਣਾ ਹੈ ਤੇ ਤੇਰਾ ਮੈਂ ਘੁੰਡ ਚੁੱਕਣਾ, ਤੇ ਅੰਮੀ ਅੰਮੀ ਡਰ ਗਈ। ਮੰਨਿਆ ਜੀ ਬੀਬੀ ਜੀ, ਜਾਗਦੀ ਅੱਖਾਂ ਖਾਬ ਨਾ ਵੇਖਿਆ ਕਰ। ਬੀਬੀ ਜੀ ਜਦੋਂ ਸੌਂ ਕੇ ਖਾਬ ਵੇਖਣਾ ਵਾ ਉਦੋਂ ਫੌਤਗੀਆਂ ਵਾਲੇ ਆਉਂਦੇ ਨੇ, ਐਕਸੀਡੈਂਟ ਹੋ ਗਿਆ, 90 ਬੰਦੇ ਮਰ ਗਏ। ਹੈ ਗੱਲ ਕਰਨ ਵਾਲੀ? ਨਹੀਂ ਕੋਈ ਆਇਆ ਤੇ ਨਹੀਂ? ਨਹੀਂ ਹਲੇ ਤੱਕ ਤੇ ਕੋਈ ਵੀ ਨਹੀਂ ਜੇ ਆਇਆ। ਅੱਛਾ ਜੀ ਬੀਬੀ ਜੀ, ਤੈਨੂੰ ਪਤਾ ਮੰਨਿਆ ਮੈਂ ਬੜੀ ਪਰੇਸ਼ਾਨ ਆ। ਵੱਡਾ ਮੁੰਡਾ ਦੁੱਧ ਨਹੀਂ ਪੀ ਰਿਹਾ? ਵੇ ਨਹੀਂ ਵੇ, ਤੈਨੂੰ ਤੇ ਪਤਾ ਇੱਕ ਧੀ ਹੈ ਸਾਰਾ। ਹਾਂ ਬੀਬੀ ਜੀ, ਵੇ ਮੈਂ ਬੜੀ ਪਰੇਸ਼ਾਨ ਆ ਮੰਨਿਆ, ਤੈਨੂੰ ਤੇ ਪਤਾ ਐਡਾ ਕੁਸੀ ਜਦੋਂ ਤੈਨੂੰ ਮੈਂ ਲੈ ਕੇ ਆਈ ਸਾਂ। ਐਡਾ ਅੱਪੂ ਜੀ, ਤੇ ਬੱਕਰੇ ਦਾ ਬੱਚਾ ਐਡਾ ਹੁੰਦਾ, ਤੁਸੀਂ ਐਡਾ ਨੂੰ ਬੱਚਾ ਲਾਏ ਹੋ? ਵੇ ਨਹੀਂ ਵੇ ਮੰਨਿਆ, ਤੇਰਾ ਮਾਲਕ ਕਹਿੰਦਾ ਹੈ ਕਿ ਮੈਂ ਆਪਣੇ ਪੁੱਤਰੀ ਹੈਲ ਕਰਾਂ, ਤੇ ਮੈਂ ਕਹਿੰਦੀ ਹਾਂ ਮੈਂ ਆਪਣੇ ਪੁੱਤਰੀ ਹੈਲ ਕਰਾਂ, ਧੀ ਸਹਿਰਾ ਦਾ ਵਿਆਹ ਆ। ਬੜਾ ਜੱਪ ਖੜਾ ਹੋ ਗਿਆ ਜੀ ਇੱਥੇ। ਓਏ ਆਪਣਾ ਬੀਬੀ ਜੀ, ਗੱਲ ਇਹ ਵੇ ਕਿ ਜੋ ਤੁਹਾਡੇ ਜ਼ਿਹਨ ਦੇ ਵਿੱਚ ਆਉਂਦਾ ਨਾ ਉਹ ਤੁਸੀਂ ਕਰੋ, ਠੀਕ ਹੈ? ਜੋ ਅੱਛਾ ਫੈਸਲਾ ਉਹ ਤੁਸੀਂ ਕਰਨਾ ਹੈ, ਕਿਉਂਕਿ ਤੁਹਾਡੀ ਧੀ ਹੈ, ਤੁਸੀਂ ਸੋਚ ਸਮਝ ਕੇ ਵੀ ਆਉਣੀ ਹੈ ਕਿ ਇਹਨੂੰ ਰਿਸ਼ਤੇਦਾਰੀ ਵਿੱਚ ਕਿੱਧਰ ਲੈ ਜਾਈਏ ਜਦੋਂ ਸਾਨੂੰ ਪ੍ਰੋਟੋਕੋਲ ਦੇਗਾ। ਭਾ ਹਲੀ ਤੱਕ ਨਹੀਂ ਆਇਆ, ਆਖਿਆ ਵੀ ਸੀ ਭਾ ਛੇਤੀ ਆ ਗਈ, ਬੜਾ ਜ਼ਰੂਰ ਹੈ ਕੰਮ ਹੈ ਮੈਨੂੰ ਤੇਰੇ ਨਾਲ। ਆ ਗਏ ਆ ਗਏ ਆ ਹਾਰੇ ਬੱਜੂ, ਕੀ ਗੱਲ? ਲੈ ਬਿਸਮਿਲਲਾ ਕਰਾ, ਮੇਰਾ ਭਾ ਆਇਆ। ਉਹ ਬਾਅਦ ਚ ਕਰੀ, ਪਹਿਲਾਂ ਮੁੰਡਾ ਸਕਾ ਦੀ ਭਾਜੜ ਪਾਈ ਐਡੀ, ਹੋਇਆ ਕੀ ਹੈ ਭਾ? ਹਾਂ ਤੇਰਾ ਪਨੂ ਜਾ ਨਹੀਂ। ਹਾਂ ਮੈਨੂੰ ਬੜੀ ਜ਼ਿਆਦਤੀ ਕਰਦਾ। ਉਹ ਬਾਹਰ ਨਿਕਲਾ, ਵਿਆਹ ਤੋਂ ਬਾਅਦ ਵੀ ਤੂੰ ਜ਼ਿਆਦਤੀ ਕਰਾਉਣੀ ਹੈ ਵੀ ਇੱਥੇ? ਹਲੋ ਬਾਹਰ ਨਿਕਲ। ਹਾਂ ਹੌਲੀ ਤੇਰੀ
ਕਮਾਲ ਹੈ ਉਹਨੇ ਸੁਣ ਲਿਆ ਨਾ ਤੈਨੂੰ ਕੀ ਪਤਾ ਹੋਵੇ ਹਾਂ ਰੋਜ਼ ਮਾਰਦਾ ਰੋਜ਼ ਹੀ ਮਾਰਦਾ ਇਹਦੀ ਭੈਣ ਦੀ ਅਦੀ ਏਡਾ ਤੂੰ ਮਾਮਾ ਰੋਜ਼ ਹੀ ਮਾਮਾ ਨਿਕਲ ਬਾਹਰ ਨਿਕਲ ਬਾਹਰ ਏਡਾ ਤੂੰ ਰੋਜ਼ ਮਾਰਦਾ ਤੈਨੂੰ ਰੋਜ਼ ਮਾਰਨ ਲਈ ਦਿੱਤੀ ਹੈ ਸਾਲਿਆ ਹੋਇਆ ਕੀ ਅੱਠੀ ਦਿਨੀ ਤੂੰ ਰੋਜ਼ ਹੀ ਸ਼ੁਰੂ ਹੋਇਆ ਪੁੱਤਾਂ ਦੇ ਆ ਪੁੱਤਰਾ ਉਹ ਰੋਜ਼ ਹੀ ਮਾਰ ਨਹੀਂ ਤਾਂ ਤੇਰੇ ਨਾਲ ਵਿਆਹ ਹੀ ਕਿਉਂ ਹੈ ਉਹ ਵਿਆਹ ਹੀ ਦੇਵੇ ਚੱਲ ਸਾਹ ਨਿਕਲ ਜਾਏ ਨਿਕਲ ਬਾਹਰ ਪੁੱਤਾਂ ਦੇ ਆ ਪੁੱਤ ਬਾਹਰ ਨਿਕਲ ਏਡਾ ਤੂੰ ਮਾਮਾ ਖਾਂਦਾ ਕੀ ਹੈ ਰੋਜ਼ ਮਾਰਦਾ ਤੂੰ ਸਾਲਾ ਮੇਰਾ ਬਾਹਰ ਨਿਕਲ ਬਾਹਰ ਨਿਕਲ ਬਾਹਰ ਮਾਰੇ ਇੱਧਰ ਮਾਰੇ
ਇੱਥੇ ਤੇਰਾ ਵਿਆਹ ਕਰਨਾ ਅਦਬ ਨਾਲ ਪੁੱਤਰ ਤੇਰੀ ਬੀਬੀ ਹੈ ਮੈਂ ਇਹਦੇ ਨਾਲ ਵਿਆਹ ਕਰ ਨਹੀਂ ਇਹ ਮੇਰੀ ਭੈਣ ਹੈ ਭੈਣ ਮੇਰੀ ਤੈਨੂੰ ਲਿੰਟਰ ਪਾਇਆ ਬਗਰਤੀ ਆ ਕੀ ਦਲੋ ਬਾਰੰਗ ਤੇ ਧਰਵਾ ਲਵਾ ਚੁੱਪ ਕਰ ਜਾ ਬੇ ਤੁੱਕੀ ਔਰਤ ਦੇ ਆ ਬੱਚਿਆ ਪੁੱਤਰੇ ਭੈਣ ਨੇ ਮੇਰੀ ਫੁੱਫੀ ਹੈ ਤੇਰੀ ਬਹਿ ਜਾ ਆਰਾਮ ਨਾਲ ਮੈਂ ਜਲੀਲ ਮੈਨੂੰ ਕਰਾਤਾ ਹੂੰ ਦੋ ਫੁੱਟ ਦਾ ਪੈਪ ਹੋਣੇ ਤੇ ਬੱਚਾ ਤੁਲ ਲੈ ਜਦੋਂ ਪਾਠ ਜਾ ਨਾ ਤੇ ਰੌਲਾ ਨਹੀਂ ਪਾਈਦਾ ਅਸ਼ੇ ਮਿਲ ਗਿਆ ਗੁਹਾ ਇਹ ਕੀ ਕਰੀ ਜਾਂਦਾ ਉਹ ਲਾਗਾ ਲਗਾ ਹੂ ਪੁੱਤਰ ਭਾਈ ਇੱਥੇ ਲੈ ਪਾ ਹਾਂ ਓਏ ਕੀ ਕਰਦੇ ਪਿਆ ਇਹ ਵੀ ਜ਼ੁਬਾਨ ਚਲਾਉਂਦਾ ਹੀ ਪਹਿਲਾਂ ਨਾ ਬਗੈਰਤ ਜਲੀਲ ਕਰਾਤਾ ਹੂੰ ਮੈਨੂੰ ਕੀ ਕੀਤਾ ਤੂੰ ਉਹ ਮੇਰਾ ਯਾਰ ਉਹਨੇ ਦਾਵਤ ਕਰਤੀ ਸਾਡੀ ਫੇਰ ਉਹਨੇ ਬੜੀ ਇੱਜ਼ਤ ਕੀਤੀ ਹਾਂ ਸੋਨੇ ਦੀਆਂ ਚਮਚੀਆਂ ਤੇ ਚਾਂਦੀ ਦੀਆਂ ਪਲੇਟਾਂ ਆ ਮੇਰੇ ਦੀ ਇੱਜ਼ਤ ਬੜੀ ਏ ਉਹ ਮੇਰਾ ਦਿਲ ਬੇਈਮਾਨ ਹੋ ਗਿਆ ਫੇਰ ਮੈਂ ਕਿ ਸੋਨੇ ਦੀ ਚਮਚੀ ਚੁੱਕੀ ਤੇ ਜੇਬ 'ਚ ਅੱਛਾ ਇਹ ਕੰਜਰ ਵਹਿੰਦਾ ਸੀ ਫੇਰ ਹਾਂ ਉੱਥੇ ਹੀ ਹੁੰਦਾ ਲੋ ਜੀ ਮੈਂ ਜਾਦੂ ਕਰਕੇ ਵਹਾਵਾਂ ਹਾਂ ਇਹ ਚਮਚੀ ਮੈਂ ਆਪਣੀ ਜੇਬ 'ਚ ਪਾਵਾਂਗਾ ਨਿਕਲੇਗੀ ਆਪੇ ਦੀ ਜੇਬ 'ਚੋਂ ਅੱਪਾ ਮੈਂ ਇਹਦੇ ਨਾਲ ਵਿਆਹ ਕਰਕੇ ਤੈਨੂੰ ਇੱਥੋਂ ਲੈ ਜਾਣਾ ਸੀ ਸ਼ਰਾਬਾ ਪੀਂਦੇ ਹੋਰ ਕੀ ਇਹਨੂੰ ਪਤਾ ਨਹੀਂ ਸ਼ਰਾਬ ਹੁੰਦੀ ਕੀ ਨਾ ਨਾ ਪਤਾ ਹੀ ਨਹੀਂ ਸ਼ਰਾਬ ਕੀ ਹੁੰਦੀ ਏ ਸਕਾਚ ਕੀ ਹੁੰਦੀ ਏ ਬਲੈਕ ਲੇਬਲ ਕੀ ਹੁੰਦੀ ਏ ਕੁੱਪਾ ਕੀ ਹੁੰਦਾ ਉਹ ਨਹੀਂ ਪਤਾ ਅਸੀਂ ਤਾਂ ਸ਼ਰਾਬ ਪੀਣ ਦਾ ਜਨਾਜ਼ਾ ਨਾਲ ਨਹੀਂ ਜਾਂਦੇ ਕਿਉਂ ਜੀ ਪੀ ਕੇ ਬੈਠੇ ਰਹਿੰਦੇ ਉੱਠੇ ਨਹੀਂ ਜਾਂਦਾ ਉਹਨੇ ਉਹ ਬੰਦਾ ਉਹਨੇ ਕਿ ਵੇਖਿਆ ਉਹਨੇ ਪੀਤੀ ਸੀ ਤੇ ਉੱਠੇ ਨਹੀਂ ਗਿਆ ਲੋਕਾਂ ਦੇ ਮੁੰਡੇ ਤਾਸ਼ਾਂ ਖੇਡਦੇ ਨੇ ਅੱਛਾ ਜੂਏ ਮੇਰਾ ਭੋਲਾ ਪੁੱਤਰ ਇਹਨੂੰ ਪਤਾ ਹੀ ਨਹੀਂ ਤਾਸ਼ ਹੁੰਦੀ ਕੀ ਅੱਛਾ ਉਹ ਪਤਾ ਹੀ ਨਹੀਂ ਮੰਗ ਪਤਾ ਕੀ ਹੁੰਦਾ ਹੈ ਨਾ ਨਾ ਤਾਸ਼ ਦੇ 55 ਪੱਤੇ ਹੁੰਦੇ ਨੇ ਉਹ ਨਹੀਂ ਪਤਾ ਵਿੱਚ ਕਿੰਨੇ ਗੋਲੇ ਹੁੰਦੇ ਨੇ ਕਿੰਨੀਆਂ ਬੇਬੀਆਂ ਹੁੰਦੀਆਂ ਨੇ ਉਹ ਨਹੀਂ ਪਤਾ ਉਹ ਨਹੀਂ ਭਾਬੀ ਠੁੱਲਾ ਕੀ ਹੁੰਦਾ ਹੈ ਇਹ ਠੁੱਲਾ ਕੀ ਹੁੰਦਾ ਉਹਨੇ ਕਦੀ ਭਾਬੀ ਨੂੰ ਠੁੱਲਾ ਲੱਗਦਾ ਵੇਖਿਆ ਨਹੀਂ ਨਾ ਭਾਬੀ ਨੂੰ ਠੁੱਲਾ ਨਹੀਂ ਲੱਗਦਾ ਵੇਖਿਆ ਹੁਣ ਫੁੱਫੀ ਨੂੰ ਠੁੱਲਾ ਲੱਗਦਾ ਵੇਖੇਗਾ ਪਹਿਲਾਂ ਤੁਸੀਂ ਚਵਲ ਜੀ ਹੈ ਇੱਥੇ ਨਹੀਂ ਇਹਨੇ ਮੈਨੂੰ ਵੀ ਰਗੜ ਦੇਣੀ ਆ ਤੇਰਾ ਹੀ ਹੌਸਲਾ ਤੂੰ ਕਿਵੇਂ ਇਹਦੇ ਨਾਲ ਪਿੰਡ ਗੁਜ਼ਾਰਾ ਕਰਨਾ ਆਦਤ ਪਾ ਗਈ ਹੁਣ ਬਹਿ ਜਾ ਬਾ ਉਹ ਸਹਿਰਾ ਧੀ ਨਹੀਂ ਨਹੀਂ ਤੂੰ ਬਾਹਰ ਨਿਕਲ ਮੈਂ ਨਾ ਇੱਕ ਸਿਆਣੇ ਕੋਲ ਗਈ ਸਾਂ
मुड़ी नहीं तू ओ कंजर रोज मारता फिर बाहर जानी नहीं पा ओ ना मैं उठो ना तवीत लेन गई सा अल्लाह आहो ए का दली ओए ना तवीत ना कोल के ना शरबत दे विच ते इन बाले नु दई अल्लाह बाला प्यादे का सहरा नु शरबत फिर सहरा फिरे के बाले दे मगर मगर आहो ते तू बैठ इथे ठीक है चल ठीक है तू जा ओ जा बेतबारा जी जा पा तू बे मैं तेरे वास्ते पानी घालनी आ तवीत ओए बर्दाश्त कर गई ठीक है पढ़ी लिखी कुड़ी है बर्दाश्त नहीं करना तेरा जहर पुणा उन्हें बर्दाश्त नहीं करना नहीं तो जो बर्दाश्त नहीं करना तो ब्याह क्यों कर लगा आ तेरी जहलीयत गल पता की किसी दे घर आया ना पुत्र ही जिंदा रही अगले भी लंघता ख्याल रखता अपने भेज दे अपनी भैन अब थक गया ना सबर करके हैं बड़ा भुफी जो कुछ मर्जी भेज दे बर्फ कोई चार पांच ब्लॉक मकाई मैं और बचने के नहीं अबा मेरा थक गया है ना सर चल अबे तू चांपी कर रहे हैं चांपी जिथे समान पे आई ना मैं उठे ला जा जम के पछतान दे मैं अपना जमदा तो चंगा भला ही महलदार ना रल दे अज तेरी बारी है
ਸੇਰੀ ਨਾ ਪੜਨੀ ਮੇਰਾ
बने है ये तब्दीली कहीं आई है चंगा पड़ा सिस्टम चलन दे है गल करना नहीं ओए वो कोई चलन दे आई है सिस्टम ओए ओ मेरे को ऊपर आए ओ लोको साडा कोड़ा
ਘੋੜਾ ਮਰ ਗਿਆ ਏ ਲੋਕੋ ਘੋੜਾ ਲੋਕੋ ਘੋੜਾ ਮਰ ਗਿਆ ਤੇਰੇ ਆ ਬੱਚਿਆ
खान पीना से लिया थके आए पका जी की पक्का है फर्श पक्का जी तुसी इटा खा ली है इन करना मैं चार कुटैला पुट के ना हाँ। तो हल्का जे रेत का तड़का ला के थोड़ी थोड़ी बजरी खिलार के ना हाँ। ते कैडा को सरिया तुल के लिया बड़े जान दी है थके आया घड़िया खिला ली है अच्छा ले मैं तेरा मिर्जा मैं क्या रांझना हाँ हीरे ए हर गल दे नाल मिर्जा क्यों कह रहे हैं ओ हीरे मिर्जा ही सी बाकियां ते टाइम ही टपाया सी या मिर्जा ही सी जिन्हें काम लाया सी हाँ अच्छा रांझना सारियां गल्लां छड हाँ दस हीरे ए दस रांझना मेरी खातर की कर सकने हीरे मैं तेरी खातर यादगार ते चढ़ के छाल मार सकना हाँ जे लम्मिया पिया होवे ते रांझना हाँ हीरे मेरी खातर होर की कर सकने हीरे मैं तेरी खातर नहर च छाल मार सकना सच्ची रांझना जे सुती जे सुखी होवे ते चले मैं क्या हीरे हाँ रांझना वो तू ते तपी पई है जिटी तेरी तंदूरी तपी है टाकी काढ़ी नु हवा लगन दे रांझना हाँ हीरे तू भी मेरे एडा नेड़े ना हो रांझना मेनू हड्डियां चुभदियां ने चल कोई गल नहीं हीरे कोई शायद चुभन नहीं है ना मैं क्या रांझना और मेरी खातर की कर सकने हीरे तेरी खातर मैं वड्डे तो वड्डे बदमाश नु मामा भैणा दी गला कर सकना वाह जे सुता होवे ते जागदे को मैं अपनी भैण कढ़ाउनी आ मैं क्या रांझना हां हीरे और मेरी खातर की कर सकने हीरे थोड़ी नाल ते होण ना रांझना हां हीरे रांझना तू इड्डा कमजोर क्यों है बस हीरे की दसा हाथां दी कीतियां अगे आ गईयां लाखट रांझना हाँ हीरे ओ ते तू अपनी पैन वास्ते बनाया सी हीरे हाँ रांझना अच्छा ले हीरे हाँ रांझना मैं क्या रांझना हाँ हीरे पहली रात असी किथे जावांगे हीरे असी हनीमून जड़ा ना जंगल च मनावांगे रांझना ते शेर आ गया फिर उन तक अच्छा ले ए पीटीआई दे पता नहीं शेर दे खिलाफ ही हां हीरे मैं क्या रांझना हां हीरे असी हनीमून अपना किथे मनावांगे हीरे असी जितो जितो ओ सुन लो कालिया कन्ना लिया हीरे जितो दाढ़ी मनाई दिया अच्छा मेरी गल सुन रांझना मेरे ब्याह दीयां दो शर्तां ने की हीरे ओ ए शर्तां हैगियां रांझना कि पहली रात जदो साडा ब्याह होएगा ना हाँ। मेरा अगर कोई बॉयफ्रेंड आ जाए मैं बाहर जाना होए उंदे नाल तू मेनू रोकेगा नहीं दूसरी शर्त है कि अगर मेरा बॉयफ्रेंड घर आ जाए इकट्ठे खाना खाइए या कमरे चले जाइए तो मैनू रोकेगा नहीं हीरे हां ए ब्याह कर लेंगे कि जगह का बंदोबस्त कर लेंगे अच्छा मैं क्या रांझना हां हीरे मेनू ब्याह तो बाद लेके किथे जाएगा जिथो फोन आ गया हीरे
अच्छा ले मैं क्या रांझना रांझे ने हीर दी खातर हां रांझे ने हीर दी खातर कन पड़वाई सी तो मेरी खातर की पड़वाएगा अल्लाह ए मैं क्या हीरे हां रांझना एनी मेरी सेहत इजाजत नहीं देती नहीं रांझना हाथ तड़वाएगा की करेगा हीरे मैं तेरे खातर कपड़े भी पड़वावांगा अच्छा सलवार भी पड़वावांगा हां आगे तू आप समझदार है मैं क्या रांझना हां हीरे बाकी मैंने इतना प्यार करना तू मेरी हीर ते मैं तेरा रांझा अच्छा ले हीरे कितने चली गई है हीरे पिछे बच्चे ना ज्यादती हो रही है ज्यादा रौला इस घर दे विच पाया है बीबी जी है क्यों नहीं लड़ाइयां मुकड़ गईयां तेनू पता होवे तू की इस घर दे विच रश पाया है नहीं तुसी कहंदे हो जी के मैं अपना ब्याह उधर करना है वो कहंदे ने ब्याह उधर करना ब्याह होना किधर है पता है दसना किधर होना है पुत्र ओए खोल के खोल के चांद ब्राल साहब आए ने खुल के बल्ले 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 गुजरावाले नु सलाम है पूरे गुजरावाले और दिला सलाम बब्बर शेरा दा शहर क्या बात है ए गल वाह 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 सवेरे सवेरे गनी पावे वाले ते पतीले च तेरे रंगिया चीजा निकलदियां ने यकीन कर बंदा झड़ के खांदा वाह जी वाह क्या कहने बाबा जी तेनु कोई उतो अद्धा ला के ही ले गया की चक्कर है ओ बंदा वहा जिने दुनिया ते हरकत कीती है बाबा जी फौत हो गया बाबा ਤਾਨੂੰ ਵੀ ਹੋਣਾ ਪੈਣਾ ਮਿਲਣ ਵਾਸਤੇ ਕੀ ਕਹਿੰਦੇ ਕਿਉਂਕਿ ਸਾਧੂ ਸੰਤ ਫਕੀਰ ਨੇ ਬਾਬੇ ਪਹੁੰਚੇ ਬਾਬੇ ਨੇ ਪੁੱਤਰ ਓਏ ਬਾਬਾ ਜੀ ਵਾ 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 ਬਾਬੇ ਪਹੁੰਚੇ ਨੇ ਆਹਾ ਤੇ ਤੂੰ ਬਾਬੇ ਤੱਕ ਪਹੁੰਚਣਾ ਹੈ ਯਕੀਨ ਕਰ ਜੇ ਬਾਬੇ ਤੱਕ ਪਹੁੰਚ ਗਿਆ ਤੇ ਹੌਲੀ ਹੌਲੀ ਮੰਜ਼ਲੇ ਮਕਸੂਦ ਤੱਕ ਵੀ ਪਹੁੰਚਾਂਗੇ ਮੰਜ਼ਲੇ ਮਕਸੂਦ ਤੇ ਤੂੰ ਪਹਿਲਾਂ ਪਹੁੰਚਣਾ ਹੈ ਫਿਰ ਬਾਬੇ ਤੱਕ ਪਹੁੰਚਣਾ ਹੈ ਬਾਬਾ ਜੀ ਹਾਂਜੀ ਇੱਥੇ ਬੜੇ ਚੱਕਰ ਚੱਲਣ ਦੇ ਨੇ ਲੜਾਈਆਂ ਇਹ ਜੋ ਕਿ ਸਾਧੂ ਸੰਤ ਫਕੀਰ ਨੇ ਬਾਬੇ ਪਹੁੰਚੇ ਬਾਬੇ ਨੇ ਤੇਰੇ ਸਾਰੇ ਚੱਕਰ ਗੋਲ ਕਰਕੇ ਸਿੱਧੇ ਕਰ ਦਈਏ ਤੇ ਮੰਨੇ ਜੋਗੀਆ ਤੇਰਾ ਹੀ ਕਮਾਲ ਹੈ ਇਹ ਬਾਤ ਹੈ ਵਾ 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 ਫਿਰ ਇਹ ਬਾਤ ਹੈ ਹੈਲੋ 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 ਹਾਊ ਆਰ ਯੂ ਇਹ ਅਗੋਣੀ ਹਾਊ ਆਰ ਯੂ ਬਾਬਾ ਅਗੋਣੀ ਹੁੰਦੀ ਇਹਨੂੰ ਟਿਕਮ ਟਿਕਮ ਡੋਇਆ ਨੂੰ ਜਿਵੇਂ ਤੁਹਾਡਾ ਮਾਂ ਪਿਓ ਆਮੀ ਜਿੰਨੇ ਐਡਾ ਸੁਥਰਾ ਕੰਮ ਵਹਾਇਆ ਨਹੀਂ ਤੇ ਆ ਵੇਖੋ ਕਿਸੇ ਮਗਰੋਂ ਹੀ ਲਾਇਆ बाबा जी सियालकोट संभड़िया कुड़िया सियालकोट
ਇੱਧਰ ਆਓ, ਤੁਹਾਨੂੰ ਗੁਜਰਾਂਵਾਲਾ ਹੀ ਵਹਾਈਏ ਆਪਣਾ ਸ਼ਹਿਰ। ਜਿਹੜੇ ਮਰਜ਼ੀ ਫੇਰਾ ਵੋ, ਆਖਰ ਤੁਸੀਂ ਲਾਹੌਰ ਵੇਖਣ ਤੋਂ ਬਗੈਰ ਨਹੀਂ ਰਹਿਣਾ। ਬਾਬਾ ਤੈਨੂੰ ਨਾ ਵੀ ਲਾਹੌਰ ਵਿਖਾਏ, ਤੂੰ ਫਿਰ ਵੀ ਸੈਰ ਕਰੇ ਤੇ ਮੰਨੇ ਜੋਗੀ ਆ ਤੇਰੇ ਕਮਾਲ। ਜੇ ਤੁਹਾਨੂੰ ਅਸੀਂ ਗੁਜਰਾਂਵਾਲਾ ਵਿਖਾਈਏ, ਘੰਟੇ ਘਰ ਤੇ ਚੜਾਈਏ, ਫਿਰ ਮੰਨੋ ਤੇਰਾ ਹੀ ਕਮਾਲ। ਤੰਦੂਰੀ ਕੁਲਚਾ ਤੇ ਬੜਾ ਵੇਖਿਆ ਸੀ, ਤੰਦੂਰੀ ਖੁਸਰਾ ਵੀ ਵੇਖ ਲਿਆ। ਪਾਣੀ ਗਰਮ ਕਰਤਾ ਜੀ। ਓ ਬਾ ਮੇਰੇ ਰੱਬਾ, ਸਲਾਮ ਅਲੈਕੁਮ। ਜਿਹੜੇ ਤੁਸੀਂ ਕੰਮ ਚ ਪਏ ਹੋ, ਤੁਹਾਨੂੰ ਕੁਛ ਬਚਦਾ ਵੀ ਹੈ ਜਾਂ ਖੱਜਲ ਹੀ ਹੋ? ਚੌਂਕ ਦੇਖ ਜਾਂਦਾ ਸਭ ਕੁਝ ਬਚੀ ਹੈ। ਇਹਨਾਂ ਖੁਸਰਿਆਂ ਤੇ ਮੈਨੂੰ ਗੁੱਸਾ ਹੀ ਬੜਾ। ਕਿਉਂ ਕਿਉਂ? ਇਹ ਇਕੱਠੀਆਂ ਰਲ ਕੇ 5-6 ਬਾਜ਼ਾਰ 'ਚ ਜਾਂਦੀਆਂ ਹੋਣ, ਇੱਕ ਵਿੱਚੋਂ ਡਿੱਗ ਪਏ, ਦੂਸਰੀ ਕਹਿੰਦੀ ਉੱਠ ਰਹੀ ਮਾਂ ਮਰਦ ਪਾਣ। ਇਹੋ ਜਿਹੇ ਖੁਸਰੇ ਹਾਂਜੀ, ਇਹਨਾਂ ਦੇ ਨਾਂ 'ਚ ਸਾਡੇ ਨਾਂ 'ਚ ਬੜਾ ਫਰਕ ਜੇ। ਕਿਵੇਂ? ਅਸੀਂ ਬਾਥਰੂਮ ਕੇ ਫੁਹਾੜਾ ਖੋਲਿਆ, ਛੂ ਛੜਪ ਕਰਕੇ ਨਾਲੇ ਤੇ ਖੁਸਰੇ, ਦੋ ਇੱਟਾਂ ਰੱਖਦੇ ਨੇ ਨਾਲ ਲੋਟਾ ਪਾਣੀ ਦਾ, ਆਂਦੇ ਕੀ ਨੇ ਅੰਤ ਖੁਸਰਨ। ਹਾਏ ਹਰ ਪੰਤ ਖੁਸਰਨ, ਹਾਏ ਖੁਸਰਨ ਮੇਰਾ ਛੱਲਾ, ਸੋਗ ਨਾ ਮੈਂ ਨੇਕੀ ਹੈ, ਬਖਸ਼ੇ ਮੇਰਾ ਅੱਲਾ, ਹਾਏ ਅੱਲਾ ਮੈਂ ਪਾ ਕੋਈ। ਇਹ ਤੂੰ ਮਰਦ ਹੋਵੇਂ ਬੁੱਢੀ, ਤੇਰੀ ਫਿਰ ਵੀ ਤੈਨੂੰ ਖੁਸਰਾ ਸਮਝੇ ਤੇ ਮੰਨੇ ਜੋਗੀ ਆ ਤੇਰੇ। ਸਾਲਾ ਆਪਣੇ ਵੱਲੋਂ ਬੜੀ ਬੜੀ ਕੀਮਤੀ ਸ਼ੈ ਸੁੱਟ ਕੇ ਗਈ ਹੈ। ਨਾ ਯਾਰ, ਨਾ ਯਾਰ, ਨਾ ਚੌਕੇ ਵਾਸਤੇ ਕਲੈਪ ਹੋਣੀ ਚਾਹੀਦੀ। ਵੇਖੋ ਨਾ ਤਾੜੀਆਂ ਮਾਰ ਕੇ ਤੈਨੂੰ ਕਿੱਡੀ ਇੱਜ਼ਤ ਦਿੱਤੀ, ਹੁਣ ਤੂੰ ਵੀ ਦੇ। ਬਾਬਾ ਅੱਗੇ ਪਿੱਛੇ ਨਾ ਵੀ ਕਰੇ, ਤੂੰ ਮਹਿਸੂਸ ਕਰੇ ਤੇ ਮੰਨੇ। ਆਏਗਾ, ਟੈਨਸ਼ਨ ਨਾ ਲਓ, ਆਏਗਾ। ਉਹਦੀ ਮਾਂ ਦਾ ਗੇਜ ਇੱਥੇ ਹੀ ਪਿਆ। ਓਏ ਕਮੀ, ਮੈਂ ਤੇਰੀ ਤੋਂ ਕੀ ਆ ਬਾਪ ਨੂੰ ਜਿਹੜੀ ਮਿਲੀ ਆ ਮਿਲੀ ਆ ਉਹ ਤੇ ਜੈਨ ਸੇ ਰੋਸ ਮਾਰਦਾ। ਹਾਂ ਮੇਰੇ ਅੱਬੇ ਵਰਗੇ ਖੁਸਰੇ, ਮੇਰੇ ਅੱਬੇ ਵਰਗੇ ਖੁਸਰੇ, ਆਹਾਂ ਸਾਰਾ ਦਿਨ ਕੋਈ ਸ਼ੈਰ ਨਾ ਲੱਭੇ। ਹਾਂ ਰਾਤ ਨੂੰ 9:30 ਵਜੇ ਉੱਠ ਕੇ, ਹਾਂ ਮੇਕਅਪ ਮੁਕਅਪ ਕਰਕੇ, ਹਾਏ ਐਨਜਲ ਕਰਕੇ ਸੌ ਜਾਂਦੇ ਨੇ। ਤੇ ਬਾਬਾ ਇੰਜਨ ਨਾ ਵੀ ਕਰੇ ਤੇ ਚੱਲੇਗਾ ਚੱਲੇਗਾ ਚੱਲੇਗਾ। ਤੁਸੀਂ ਜਾਂਦੇ ਹੋ ਜਿਹੜੀ ਬਿਮਾਰੀ ਤੁਹਾਨੂੰ ਲੱਗੀ ਹੈ ਖਤਮ ਹੋ ਜਾਏ। ਹਾਂ ਹਾਂ, ਆਪਣੇ ਬਨੇਰਿਆਂ ਤੇ ਨਾ ਥੋੜੀ ਥੋੜੀ ਚੀਨੀ ਖਿਲਾ ਰੋ। ਸੁਣੋ ਜੋਗੀ ਸਾਧੂ ਪੀਰ ਨਹੀਂ ਬਾਬੇ ਪੱਕੇ ਬਾਬੇ ਨਹੀਂ ਨਾਰੀਏ। ਅੱਛਾ ਮਾਫੀ ਚਾਹਨਾ, ਕੀ ਕੀੜੇ ਚੀਨੀ ਖਿਲਾਰਨੀ ਨਾ ਜਦੋਂ? ਹਾਂ ਜੀ, ਤੇ ਕੀੜੇ ਬਾਹਰ ਆਉਣਗੇ, ਜਦੋਂ ਕੀੜੇ ਬਾਹਰ ਆਉਣਗੇ ਤੇ ਪਿੱਛੇ ਬੂਹੇ ਬੰਦ ਕਰ ਲਿਆ ਜੀ। ਤੇ ਜੇ ਬੂਹਾ ਬੰਦ ਕਰ ਲਿਆ ਤੇ ਤੂੰ ਕਿੱਥੇ ਰਹੇਂਗਾ? ਆਪਣੇ ਜੋਦੀ ਟੁਕੜੇ ਕੇ ਸਾਥ ਬੜੀ ਬੜੀ ਮੁਸ਼ਕਿਲੋਂ ਕੇ ਹੱਲ ਨਿਕਾਲੇ। ਮਾਸ਼ਾਅੱਲਾ, ਵਾਹ ਵਾਹ, ਇਹਦੀ ਟੈਟ ਪੈਂਟ ਤੇਰਾ ਇੱਡਾ ਖੁੱਲਾ ਲਾਚਾ, ਫਿਰ ਕੋਈ ਫਾਇਦਾ ਨਹੀਂ। ਮਰੇ ਤੈਨੂੰ ਕੀ ਪਤਾ, ਪੁੱਛ ਸਾਡੇ ਆਸ਼ਕ ਤੋਂ। ਕਿਹੜੇ ਆਸ਼ਕ ਨੇ? ਸਿਆਲਕੋਟੀ। ਬਾਬਾ ਜੀ ਸਿਆਲਕੋਟ? ਇੱਕ ਮਿੰਟ ਇੱਕ ਮਿੰਟ, ਅੱਜ ਫੇਰ ਆਏ ਹੋ? ਤੂੰ ਆਪ ਹੀ ਤੇ ਕਹਿੰਦਾ ਰੋਜ਼ਾ। ਉਹ ਨਾ ਵੀ ਆਉਣ ਤੂੰ ਸਮਝੇ, ਫੇਰਾ ਪੈ ਗਿਆ ਤੇ ਮੰਨੇ ਜੋਗੀ। ਚਲੋ
ਆਇਓ ਚੱਠਾ ਸਾਹਿਬ ਆਇਓ ਆਇਓ ਜੋਗੀ ਸਾਧੂ ਸੰਤ ਫਕੀਰ ਨੇ ਬਾਬੇ ਪਹੁੰਚੇ ਬਾਬੇ ਨੇ ਨਾਰੀ ਅਗਰ ਤੈਨੂੰ ਇਸ ਛੜੀ ਦਾ 5000 ਦਾ ਨੋਟ ਬਣਾ ਕੇ ਵਹਾ ਦੇਈਏ ਤੇ ਮੰਨੇ ਜੋਗੀ ਆ ਤੇਰਾ ਹੀ ਕਮਾਲ ਹੈ ਮੈਨੂੰ ਨਹੀਂ ਯਕੀਨ ਨਹੀਂ ਯਕੀਨ ਦੇਖ ਫਿਰ ਜ਼ਰਾ ਦੇਖਤੀ ਆਂਖੋਂ ਔਰ ਸੁਣਤੇ ਕਾਨੋਂ ਕੇ ਸਾਹਮਣੇ ਜੋਗੀ ਸਾਧੂ ਸੰਤ ਫਕੀਰ ਇਸ ਛੜੀ ਦਾ 5000 ਦਾ ਨੋਟ ਬਣਾਉਣੇ ਜਾ ਰਿਹਾ ਹੈ ਬਾਬਾ ਜੀ ਸਿਆਲਕੋਟ ਦੇਖ ਫਿਰ ਜ਼ਰਾ ਇਹ ਚਟਪਨ ਚੌੜ ਚਪਨ ਜਟਪਨ ਤੁਮ ਤੜਾਕ ਛੂ ਚੜਾ ਕਾ ਦਾਗੜ ਦਾ ਦਾਗੜ ਦਾ ਦਾਗੜ ਦਾਗੜ ਦਿਨ ਤਖਰੀਆਂ ਬੋਦਰਾ ਖਰੀਆਂ ਬੋਦਰਾ ਸੁਚੀਆਂ ਬੋਦਰਾ ਇਹ ਕੁਲ ਸੁਣਨੀ ਬਿਨ ਪੂਤ ਪਾਤ ਬਿਨ ਤੁਰਪਤ ਸੁਨਾਰਲ ਮਿਕਸ ਬ੍ਰੈਂਡ ਗਨ ਵਿਚਲ ਜਪੂ ਨਾ ਤੁਰਕ ਤੱਕ ਨਹੀਂ ਡੰਡੇ ਸ਼ਾ ਤੁਰਕ ਤੱਕ ਨਹੀਂ ਡੰਡੇ ਸ਼ਾ ਦਾ ਤਿਰਕੜ ਦਾ ਦਾ ਤਿਰਕੜ ਦਾ ਤਿਰਕੜ ਆ 5000 ਦਾ ਨੋਟ ਬਣੇ ਨਹੀਂ ਇੰਜ ਬਣਦਾ ਤੇ ਕੋਈ ਕੰਮ ਤੇ ਜਾਂਦਾ ਜੋਗੀ ਮੱਤਾਂ ਵੱਜੀਆਂ ਨੇ ਤੁਹਾਡੀਆਂ ਬਾਤ ਕੀ ਕਰ ਰਹੀ ਹੈ ਕੀ ਕਹਿਨੀ ਹੈ ਸੱਪ ਹੈ ਤੇਰੇ ਕੋ ਹਾਂ ਮੈਂ ਸੱਪ ਵੇਖਣਾ ਸੱਪ ਹੈ ਹਾਂ ਮੋਟੇ ਤੂੰ ਮਰੇ ਸੱਪ ਦਾ ਜ਼ਰਦਾ ਪਕਾਣਾ ਸੱਪ ਸੱਪ ਹੈ ਹੀ ਹੈ ਸੱਪ ਹੈ ਹੀ ਤੂੰ ਨਾ ਪੁੱਛਿਆ ਕਰ ਤੇਰੇ ਕੋਲ ਖੋਡੀ ਕੋਈ ਨਹੀਂ ਕਾਕਾ ਜਿੱਥੋਂ ਤੂੰ ਸ਼ੁਰੂ ਨਾ ਉੱਥੇ ਤੇ ਖੁੱਡ ਖਤਮ ਹੋ ਗਈ ਹੁੰਦੀ ਉਹ ਮੇਰੇ ਕੋਲ ਖੁੱਡ ਕੋਈ ਨਹੀਂ ਨਾ ਸੱਪ ਮੇਰੇ ਕੋਲ ਵੀ ਹੈ ਮੈਂ ਕਹਿੰਦਾ ਕਿ ਦੋਵੇਂ ਇੱਕ ਜਗ੍ਹਾ ਤੇ ਰਹਿਣ ਵਾਲੇ इसलिए कि ये मोहब्बत
का जो अंबार पड़ा है मुझ में इसलिए है कि मेरा यार पड़ा है मुझ में और हर ताल्लुक को मोहब्बत से निभा लेता है। दिल है या कोई फनकार पड़ा है मुझ में और किसने आबाद किया मेरी वीरानी को, किसने आबाद किया मेरी वीरानी को, इश्क ने, अरे इश्क तो बीमार पड़ा है कि नहीं, किसने इश्क बीमार, इश्क बीमार होवे तेनू फिर भी काम दे, किसने वीरान किया इश्क तो बीमार पड़ा है, शिष्य की कीमत वीक पे चमची तेनू फिरे ते मन्ने अरदाई
ਅਰਜ਼ਾਈ ਲਾ ਦਿਓ ਤੇ ਉੱਤੇ ਖੇਸ ਕਰੋ ਕਿਸੇ ਹੋਰ ਵਾਲ ਵੀ ਭੈਣ ਪੇਸ਼ ਕਰੋ। ਇਹਨੇ ਨੀ ਕੀਤਾ, ਕੋਈ ਕਰ ਗਿਆ ਇਹਦੇ ਨਾਲ। ਸਹੇਲੀ ਤੇਰਾ ਮੂੰਹ ਬੜਾ ਲਾ ਲੈ। ਆਹੋ ਨੀ, ਮੇਰਾ ਬੰਦਾ ਮੈਨੂੰ ਬਹੁਤ ਮਾਰਦਾ ਹੈ। ਇਧਰੋਂ ਵੀ ਤੇ ਇਧਰੋਂ ਵੀ। ਆਹੋ ਦੋਵੇਂ ਪਾਸੋਂ ਮਾਰਦਾ ਹੈ। ਦੋਵੇਂ ਪਾਸਿਓਂ? ਹਾਂ। ਓਏ ਇਧਰ ਹੋ ਜਾ। ਓਏ ਮੇਰਾ ਨਸੀਬਾਂ ਲਈ ਦੋਵਾਂ ਪਾਸੇ ਮਾਰਦੇ। ਕਿਉਂ? ਸਾਨੂੰ ਤੇ ਕੋਈ ਇੱਕ ਪਾਸੇ ਵੀ ਚੱਜ ਨਾਲ ਨਹੀਂ ਮਾਰਦਾ। ਮੈਂ ਕਿਹਾ ਜੀ? ਹਾਂਜੀ। ਤੁਸੀਂ ਬੀਨ ਵਜਾ ਲੈਂਦੇ ਹੋ। ਬੀਨ ਬਾਬਾ ਆਪਣੀ ਵਜਾਵੇ, ਪੂ ਪੂ ਤੇਰੀ ਹੋਵੇ ਤੇ ਮੱਲੀ। ਗੱਭਰੂ ਦਸਿਨ ਵਿੱਚ ਠਾ ਵੱਜਦੀ ਨੀ ਤੇਰਾ ਨਖਰਾ, ਤਿੱਖੀ ਤਲਵਾਰ ਵਰਗਾ। ਸ਼ੌਕੇ ਸਾਡੇ ਦਾ ਜ਼ਰਾ ਮੂੰਹ ਵੇਖ ਲਓ ਜੀ, ਜਿਵੇਂ ਖੁਸਰੇ ਦੀ ਗਿੱਲੀ ਸ਼ਲਵਾਰ। ਜਦੋਂ ਬੱਚੇ ਹੋ ਨਾ, ਉਹਨਾਂ ਨੂੰ ਤੁਸੀਂ ਐਵਰੀ ਡੇ ਜਾਂ ਨੀਡੋ ਦੁੱਧ ਪਿਆਣਾ, ਇੱਥੇ ਤੇ ਗੋਤੇ ਖਾ ਖਾ ਮਰ ਜਾਣਗੇ। ਅੱਛਾ ਯਾਰ, ਕੋਈ ਪਿੱਛੇ ਕਬਰਸਤਾਨ ਹੈ? ਨਹੀਂ। ਤੇ ਬਿੱਜੂ ਕਿੱਥੋਂ ਨਿਕਲੇ? ਅੰਦਰ ਹੋ ਜਾ। ਏ ਭਾਈ ਜੀ, ਭਾਈ ਜੀ, ਏ ਭਾਈ ਜੀ। ਹਾਂਜੀ। ਏ ਤੁਸੀਂ ਕਦੀ ਕੁੱਲੀ ਡੰਡਾ ਖੇਡਿਆ? ਖੇਡਿਆ। ਤਾਂ ਹੀ ਤੁਹਾਡਾ ਮੂੰਹ ਵਜੇ ਟੋਲਰ ਗਾ ਜੇ। ਬੜਾ ਇੱਟਾ, ਤੁਸੀਂ ਗੁੱਲੀ ਡੰਡਾ ਖੇਡਿਆ? ਜੀ ਜੀ। ਉਹ ਡੰਡਾ ਵੀ ਵੇਖਿਆ ਤੇ ਗੁੱਲੀ ਵੀ ਵੇਖੀ ਵੇਖੀ, ਤੇ ਤੁਹਾਡਾ ਮੂੰਹ ਬੜਾ ਕਿੰਜਦਾ ਕਿੰਜਦਾ, ਉਹ ਜਿਹੜੀ ਰਾਬ ਨਹੀਂ ਕੱਢੀ ਹੁੰਦੀ। ਤੁਸੀਂ ਕਦੀ ਕ੍ਰਿਕਟ ਦਾ ਮੈਚ ਖੇਡਿਆ? ਖੇਡਿਆ ਖੇਡਿਆ। ਤਾਂ ਹੀ ਤੁਹਾਡਾ ਮੂੰਹ ਛੁੱਟੇ ਕੈਚਰ ਗਾ ਜੇ। ਬੇਕਾਰ ਸੱਪ ਹੁੰਦਾ ਜੀ, ਐਡਾ ਲੰਮਾ ਕੱਦੋ ਦਾ ਹੁੰਦਾ ਜੀ, ਤੇ ਫਨ ਮਾੜਾ ਜੀ, ਜੇ ਕਿਤੇ ਉਹਦੇ ਜ਼ਿਹਨ ਚ ਆਇਆ ਤੇ ਉਹਨੇ ਫਨ ਚੁੱਕ ਲਿਆ, ਨਹੀਂ ਤੇ ਉਹ ਵਿਚਾਰਾ ਪਿਆ ਆਈ। ਉਹਨੂੰ ਦੁੱਧ ਪਾ ਦਿਓ, ਰੋਟੀ ਪਾ ਦਿਓ, ਉਹ ਪਿਆ ਆਈ। ਜਿੰਨਾ ਨਿੱਕਾ ਸੱਪ ਹੋਏਗਾ ਓਨਾ ਹੀ ਤਿੱਖਾ ਹੋਏਗਾ। ਹੈ ਉਡਵਾ ਉਡਵਾ ਫਰ। ਓਏ ਨਿੱਕਾ ਸੱਪ ਕਿੱਥੋਂ ਦਾ? ਇਹ ਸਿਆਲਕੋਟ ਦਾ। ਹੋਵੇ ਸਿਆਲਕੋਟ ਦਾ ਨਿਕਲੇ ਤੇਰੀ ਖੁੱਡ ਚੋਂ ਤੇ ਮੰਨੇ ਜੋਗੀ। ਰੌਲੇ ਗੋਲੇ ਸਾਰੇ ਮਿਲ ਕੇ ਪੜੋ,
ਛੱਪੜੋ ਤੁਸੀਂ ਆਪਣਾ ਫੜੋ ਮੈਂ ਆਪਣਾ ਫੜ ਲਈ ਕਿਸੇ ਨੇ ਸੱਪ ਨਾ ਨਿਕਲੇ ਤੇ ਬਾਬਾ ਉਹਦੀ ਫੁੱਟ